ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਦੀ। ਆਪਣੇ ਬਾਰੇ ਕੁਝ ਦੱਸੋ। ਮੇਰਾ ਨਾਮ ਸ਼ਨੂਰ ਕੌਰ ਬਾਜਵਾ, ਮੈਂ ਪੰਜਾਬ ਤੋਂ ਅੰਮ੍ਰਿਤਸਰ ਤੋਂ ਹਾਂ ਅਤੇ ਮੈਂ ਖਾਰਕਿਵ ਨੈਸ਼ਨਲ ਮੈਡੀਕਲ ਯੂਨੀਵਰਸਿਟੀ ਵਿੱਚ ਪੜ੍ਹਦੀ ਹਾਂ। ਤੁਸੀਂ MBBS ਕਰਨ ਵਾਸਤੇ ਯੂਕਰੇਨ ਖਾਰਕਿਵ ਹੀ ਕਿਉਂ ਚੂਜ਼ ਕੀਤਾ? ਪਹਿਲਾਂ ਇੰਡੀਆ ਵਿੱਚ ਬਹੁਤ ਸਾਰੀਆਂ ਓਪਰਚੁਨਿਟੀਜ਼ ਇੰਡੀਆ ਵਿੱਚ ਵੀ ਹੈਗੀਆਂ ਸੀ, ਜਿਵੇਂ ਚਾਈਨਾ, ਰਸ਼ੀਆ ਵਗੈਰਾ, ਪਰ ਇੱਥੋਂ ਦਾ ਮੈਨੂੰ ਜੋ ਵੀ ਡਾਕਟਰ ਕਰਨ ਨੇ ਦੱਸਿਆ ਸੀ ਉਹ ਸਾਰਾ ਕੁਝ ਬਹੁਤ ਵਧੀਆ ਲੱਗਾ। ਇੱਥੋਂ ਦਾ ਇਨਵਾਇਰਮੈਂਟ, ਇੱਥੋਂ ਦੇ ਲੋਕ ਬਾਰੇ ਜੋ ਵੀ ਦੱਸਿਆ ਸੀ, ਇਹਨਾਂ ਦੀ ਯੂਨੀਵਰਸਿਟੀ ਬਾਰੇ, ਸਟੱਡੀ ਬਾਰੇ ਜੋ ਵੀ ਦੱਸਿਆ, ਸਾਰਾ ਕੁਝ ਬਹੁਤ ਵਧੀਆ ਲੱਗਾ, ਇਸ ਕਰਕੇ ਮੈਂ ਯੂਕਰੇਨ ਨੂੰ ਹੀ ਚੂਜ਼ ਕੀਤਾ। ਤੁਹਾਨੂੰ ਇੱਥੋਂ ਦਾ ਰਹਿਣ ਸਹਿਣ ਕਿਵੇਂ ਦਾ ਲੱਗਾ? ਇੱਥੋਂ ਦਾ ਰਹਿਣ ਸਹਿਣ ਬਹੁਤ ਵਧੀਆ, ਇੱਥੋਂ ਕੋਈ ਇਕੱਲਾਪਨ ਨਹੀਂ ਮਹਿਸੂਸ ਹੁੰਦਾ। ਇੱਥੇ ਡਾਕਟਰ ਕਰਨ ਹੋਣੀ ਸਾਡੇ ਲਈ, ਜਿੱਦਾਂ ਸਾਡੇ ਇੰਡੀਆ ਵਿੱਚ ਫੈਸਟੀਵਲਸ ਮਨਾਉਂਦੇ ਹਾਂ ਅਸੀਂ, ਉਹ ਇੱਥੇ ਵੀ ਮਨਾਉਂਦੇ ਨੇ, ਸਾਰਾ ਕੁਝ ਬਹੁਤ ਵਧੀਆ ਲੱਗਦਾ। ਇੱਥੇ ਬਹੁਤ ਹੈਲਪ, ਸਾਡੇ ਸੀਨੀਅਰ ਜਿਹੜੇ ਬਹੁਤ ਵਧੀਆ ਸਾਨੂੰ ਹੈਲਪਫੁਲ ਕਰਦੇ ਨੇ ਸਾਡੇ। ਸੋ ਤੁਸੀਂ ਐਡੂਪੀਡੀਆ ਓਵਰਸੀਜ਼ ਬਾਰੇ ਕੀ ਕਹਿਣਾ ਚਾਹੋਗੇ? ਐਡੂਪੀਡੀਆ ਬਹੁਤ ਇੱਕ ਤਾਂ ਰਿਲਾਇਬਲ ਹੈਗੇ ਨੇ, ਫਿਰ ਮੈਂ ਜਦੋਂ ਇੰਡੀਆ ਵਿੱਚ ਜਦੋਂ PMT ਕਲੀਅਰ ਨਹੀਂ ਹੋਈ, ਬਹੁਤ ਸਾਰੇ ਡਾਊਟ ਸੀ ਕਿ ਮੈਂ ਕਿੱਥੇ ਜਾਵਾਂਗੀ, ਕਿੱਥੇ ਕਰਾਂਗੀ। ਫਿਰ ਜਦੋਂ ਮੈਂ ਇਹਨਾਂ ਦਾ ਪੜ੍ਹਿਆ ਐਡੂਪੀਡੀਆ ਵਾਲਿਆਂ ਦਾ, ਇਹਨਾਂ ਦਾ ਬਹੁਤ ਵਧੀਆ ਲੱਗਾ ਸੀ। ਇੱਥੇ ਇੱਥੋਂ ਦੀ ਸਟੱਡੀ ਬਾਰੇ ਜੋ ਵੀ ਡਾਕਟਰ ਕਰਨ ਨੇ ਦੱਸਿਆ ਹੋਇਆ ਸੀ, ਸਾਰਾ ਕੁਝ ਬਹੁਤ ਵਧੀਆ ਲੱਗਾ ਇੱਥੋਂ ਦਾ। ਤੁਸੀਂ ਯੂਕਰੇਨ ਖਾਰਕਿਵ ਦੇ ਟੀਚਰਸ ਅਤੇ ਕਲਾਸਿਸ ਬਾਰੇ ਕੀ ਕਹਿਣਾ ਚਾਹੋਗੇ? ਇੱਥੋਂ ਦੇ ਜਿਹੜੇ ਟੀਚਰਸ ਨੇ, ਪਹਿਲੀ ਗੱਲ ਉਹਨਾਂ ਦੀ ਇੰਗਲਿਸ਼ ਸਾਨੂੰ ਟੀਚਰਸ ਮਿਲੇ ਹੋਏ ਨੇ, ਭਾਵੇਂ ਉਹ ਰਸ਼ੀਅਨ ਟੀਚਰਸ, ਪਰ ਇੱਥੇ ਇੰਗਲਿਸ਼ ਟੀਚਰ ਸਾਨੂੰ ਦਿੱਤੇ ਹੋਏ ਨੇ, ਉਹ ਬਹੁਤ ਵਧੀਆ ਪੜ੍ਹਾਉਂਦੇ ਨੇ, ਮਿਹਨਤ ਬਹੁਤ ਕਰਦੇ ਨੇ ਸਾਡੇ 'ਤੇ ਵੀ, ਕੁਛ ਵੀ ਉਹਨਾਂ ਨੂੰ ਪੁੱਛ ਲਓ, ਬਹੁਤ ਵਧੀਆ। ਜਿੱਦਾਂ ਡਾਕਟਰ ਯੂਰੀ ਸਰ ਹੈਗੇ ਨੇ, ਉਹ ਬਹੁਤ ਵਧੀਆ ਨੇ ਮੈਟ ਬਾਇਓ ਦੇ, ਇਨਾ ਮੈਮ ਅਨੋਟਮੀ ਦੇ, ਉਹ ਹਰ ਇੱਕ ਚੀਜ਼ ਬਹੁਤ ਵਧੀਆ ਤਰ੍ਹਾਂ ਸਾਨੂੰ ਸਮਝਾਉਂਦੇ ਨੇ। ਕੋਈ ਖਾਣ ਪੀਣ ਜਾਂ ਲੈਂਗੁਏਜ ਦੇ ਰਿਲੇਟਡ ਕੋਈ ਪ੍ਰੋਬਲਮ ਆਈ ਹੋਵੇ? ਨਹੀਂ, ਸਾਨੂੰ ਖਾਣ ਪੀਣ, ਇੱਥੇ ਮੈਸ, ਇੰਡੀਅਨ ਮੈਸ ਹੈਗੀ ਆ, ਡਾਕਟਰ ਕਰਨ ਨੇ ਲਵਾਈ ਹੋਈ ਆ, ਉਹ ਬਹੁਤ ਵਧੀਆ ਸਾਨੂੰ ਇੰਡੀਆ ਫੂਡ ਮਿਲਦਾ ਇੱਥੇ, ਬਹੁਤ ਵਧੀਆ, ਬਾਕੀ ਬਹੁਤ ਵਧੀਆ ਇੱਥੇ ਸਾਰਾ ਕੁਝ। ਸੋ ਜਿਹੜੇ ਬੱਚੇ ਪਲੱਸ ਟੂ ਕਰਕੇ ਹਟੇ ਨੇ, ਰੈਂਕ ਨਾ ਆਉਣ ਕਰਕੇ ਡਰੋਪ ਕਰਨ ਬਾਰੇ ਸੋਚ ਰਹੇ, ਤੁਸੀਂ ਇਹਨਾਂ ਨੂੰ ਕੀ ਸਲਾਹ ਦੇਣਾ ਚਾਹੋਗੇ? ਪਹਿਲਾਂ ਤਾਂ ਉਹਨਾਂ ਦੀ ਮਰਜ਼ੀ, ਉਹ ਡਰੋਪ ਕਰਨਾ ਚਾਹੁਣ ਕਰ ਸਕਦੇ ਆ, ਬਟ ਇੱਥੇ ਉਹਨਾਂ ਨੂੰ ਪਤਾ ਇੱਥੇ ਉਹਨਾਂ ਦਾ ਬ੍ਰਾਈਟ ਫਿਊਚਰ ਹੈਗਾ, ਇੱਥੇ ਸਟੱਡੀ ਬਹੁਤ ਵਧੀਆ, ਆਪਣਾ ਸਾਲ ਨਾ ਬਰਬਾਦ ਕਰਨ। ਇਸ ਤੋਂ ਬਾਅਦ ਤੁਸੀਂ ਇੱਥੇ 6 ਈਅਰਸ ਕਰਕੇ ਤੁਸੀਂ PG ਕਰ ਸਕਦੇ ਹੋ ਅੱਗੇ ਜਰਮਨ ਵਿੱਚ ਜਾ ਕੇ, ਡਾਕਟਰ ਕਰਨ ਸਾਨੂੰ ਸਾਰਾ ਦੱਸਿਆ ਹੋਇਆ ਸੀ ਉਹਨਾਂ ਨੇ ਪਹਿਲਾਂ, ਇਸ ਕਰਕੇ ਇੱਥੇ ਬਹੁਤ ਵਧੀਆ ਫਿਊਚਰ ਹੈਗਾ, ਨਾ ਆਪਣਾ ਸਾਲ ਵੇਸਟ ਕਰਨ, ਇੱਥੇ ਹੀ ਆ ਜਾਂਦੇ, ਚੰਗਾ ਜਿੱਥੇ ਕੋਈ ਓਪਰਚੁਨਿਟੀ ਨਹੀਂ ਹੈਗੀ। ਤੇ ਤੁਹਾਡੇ ਅਕੋਰਡਿੰਗ ਯੂਕਰੇਨ ਖਾਰਕਿਵ ਪੜ੍ਹਨਾ ਇੱਕ ਵਰਡਫੁਲ ਡਿਸੀਜਨ ਸੀ, ਤੁਹਾਨੂੰ ਇਹਦੇ ਰਿਗਾਰਡਿੰਗ ਕੋਈ ਰਿਗਰੈਟਸ ਤਾਂ ਨਹੀਂ ਹੈਗੇ? ਨਹੀਂ, ਮੈਨੂੰ ਇਹਦੇ ਰਿਗਾਰਡਿੰਗ ਕੋਈ ਰਿਗਰੈਟਸ ਨਹੀਂ ਹੈਗੇ, ਬਹੁਤ ਵਧੀਆ ਯੂਨੀਵਰਸਿਟੀ ਹੈ, ਬਹੁਤ, ਮੇਰਾ ਡਿਸੀਜ਼ਨ ਬਹੁਤ ਵਧੀਆ ਸੀ ਇੱਥੇ ਆਉਣ ਦਾ। ਥੈਂਕ ਯੂ ਸੋ ਮਚ।